द वे फॉरवर्ड इज थोड़ा बहुत बहुत स्वागत है। मैं थोड़ा होस्ट हरजोत सिंह। मार्च के महीने नू इस मिल्क विच इस मुल्क विच वूमेन्स हिस्ट्री मंथ के तौर पर मनाया जाता है। इस महीने विच असी उन शख्सियतों बारे गल करते हैं जो कि सानू इंस्पायर करते हैं, जिन्होंने फ्रॉम टाइम टू टाइम डिफिकल्टीज़ नू चैलेंज करके वो अचीवमेंट्स कीतियां, जिस दे नाल साड़ी जिहड़ी ह्यूमन सिविलाइजेशन है उसने ग्रो किया है, साड़ी डिफिकल्टीज़ घट होई। इस साल दी जो थीम है वो हैगी है चूज टू चैलेंज। दैट मीनस कि असी इस साल उन विमेन पर्सनैलिटीज़ की गल करेंगे जिन्होंने अपने टाइम पर अपनी डिफिकल्टीज़ नू एक्सेप्ट नहीं किया बल्कि उन्होंने चैलेंज किया। अज इस इशू पर गल करन वास्ते साढ़े कोल दो गेस्ट स्काइप दे राही मौजूद हैं। सोनिया तामी जी कैलिफोर्निया तो, जो कि एक हिस्टोरियन, राइटर हैं, आर्टिस्ट हैं, सिख फाउंडेशन दे ट्रस्टी हैं। ते यूके तो जसवीर सिंह जी, जो कि सिख हिस्ट्री टूर्स रन करते हैं यूके विच, यूरोप विच, तुहानू वॉकिंग टूर्स देंदे हैं। सिख हिस्ट्री जो उत्थे नाल एसोसिएटेड हैगी है उस दे बारे। सोनिया जी, जसवीर जी, तुहाडे दोनों का बहुत बहुत स्वागत है। सत श्री अकाल जी। सोनिया जी, रणवीर जी, साढ़े नाल गल करन वास्ते टाइम कढ़ना दा तुहाडा बहुत बहुत शुक्रिया। सोनिया जी, असी सब तो पहले तुहाडे तो शुरू करांगे, सानू इस विमेन हिस्ट्री मंथ के बारे थोड़ा दसो, एंड इस दी की सिग्निफिकेंस है, की इस दी इंपोर्टेंस है, इस बारे थोड़ा दसो प्लीज। हाँ जी हरजोत जी, जिहड़ा अमेरिका दे विच मार्च का महीना विमेनस हिस्ट्री मंथ के तौर पर मनाया जाता है जी, ए थ्रू अ प्रेजिडेंशियल प्रोक्लेमेशन जिहड़ी सब तो पहला 1981 दे विच प्रेजिडेंट जिमी कार्टर ने प्रोक्लेमेशन जारी कीती सीगी जी। ते उस तो बाद 1987 च कांग्रेस ने भी इनू पूरा पास किया ते उस टाइम तो लैके अज तक हर एक साल मार्च विच जो कॉन्ट्रीब्यूशनस विमेन दिया अमेरिकन हिस्ट्री दे विच रहियां ने, ये वो टाइम हुंदा है जदों असीं उनू ऑनर करदे हां, कमेमोरेट करते हैं, एक्नॉलेज करते हैं, ते नाले ही सेलिब्रेट करते हैं। जी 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 रैब जी, मैं तोड़े तो आप शुरू करिए, इस साल का जेड़ा थीम है दैट इज़ चूज टू चैलेंज। तुसी साड़ी कम्यूनिटी तो कुछ आई अंडरस्टैंड उन मैंबर्स बारे, उन विमेन परसनैलिटीज़ बारे अज गल करना चाह रहे हो जिन्होंने जो इस थीम नू परसोनीफाई करते हैं, जिन्होंने अपनी डिफिकल्टीज़ नू चैलेंज किया। सब तो पहली किन परसनैलिटी बारे तुसी सानू दसना चाहोगे? हाँ जी, सत श्री अकाल जी। सब तो पहले असीं शुरू करेंगे महारानी जिंदा कौर जी। ते जिहड़ी जिंदा कौर सी ओह यूके दे पहले Sikh women si jo UK ch record se aayi si, and she arrived here in 1861 na, te unhone sari umar apne challenge kita si British empire no, te British jehde raj karde si unhone odo ijazat ditti si unhanu UK aan di jadon unhan di apni jehdi tabiyat si oh ghat honi shuru lagdi si, she was in poor health, te unnu odo hi ijazat ditti si ki tusi लंडन या यूके आ सकते हैं। अपने जो उन्होंने लड़का सी महाराजा दलीप सिंह वह लंडन विच ही सी एक्साइल होया है ना, तो शुरू तो ही ब्रिटिश उन्होंने तो डरते ही सी ज़्यादा, तो उन्होंने मैसालीना कहते सी, पंजाब की मैसालीना जो काफ़ी रबेलियस सी, कंट्रोल नहीं होंदी सी है ना जी। तो वो जी कहानी है, इट्स अ ग्रेट वूमन, शी इट्स अ ट्रैजिक स्टोरी पर इंस्पिरेशनल भी है। उन्होंने जो महाराजा रणजीत सिंह की जी लैगेसी सी, they tried to continue that through the son Dalip Singh, and unfortunately 1863 there which she was also the first Sikh to die in the UK, a recorded Sikh to die, and on a pehli August 1863 then she died in London. They although ona de jehdi body si ona nu ik cemetery te rakhya gaya si North Kensington de vich, London de center de nere hi hai, te ik sada itthe kafi famous writer hai Charles Dickens, चार्ल्स डिकिंस भी मिलन गया सी, ते उन्हें अपने जिहड़ी छोटी जी अखबार लिखला सी उस टाइम ते उन्हें लिखिया सी इस बारे है ना,
ਤੇ ਤਰੀਕ ਹੈ 1863 19 ਸਪਟੰਬਰ ਤੇ ਮੈਂ ਥੋੜੀ ਜਿਹੀ ਲਾਈਨ ਉਹਨਾਂ ਦੇ ਡਿਸਕ੍ਰਿਪਸ਼ਨ ਤੋਂ ਪੜ੍ਹਨੀ ਹੈ ਇੰਗਲਿਸ਼ ਵਿੱਚ ਹੈ ਜੀ ਉਹਨੇ ਲਿਖਿਆ ਸੀ ਕਿ ਆਈ ਆਸਕ ਟੂ ਬੀ ਟੇਕਨ ਟੂ ਦ ਡਿਸੈਂਟਰਸ ਕੈਟਾਕੂਮ ਦੈਟ ਆਈ ਮੇ ਸੀ ਫੋਰ ਮਾਈਸੈਲਫ ਦ ਲਾਸਟ ਰੈਸਟਿੰਗ ਪਲੇਸ ਆਫ ਦ ਪੂਰ ਵੁਮਨ ਹੂਜ਼ ਐਸ਼ਿਜ਼ ਹੈਵ ਬੀਨ ਸਕਵਬਲਡ ਓਵਰ ਐਂਡ ਰਿਟਨ ਔਨ ਬਾਈ ਸਿੱਖ ਐਂਡ ਕ੍ਰਿਸਚਨ ਐਂਡ ਡਾਊਨ ਹੇਅਰ ਇਨ ਅ ਕੋਫਿਨ ਕਵਰਡ ਵਿਦ ਵਾਈਟ ਵੈਲਵਟ and studded with brass and nail, rests the Indian woman whose strong and bitter enmity towards England caused Lord Dalhousie to say when in exile that she was the only person that our government near feared. ਤੇ ਇਹਦੇ ਬਾਰੇ ਇਹੀ ਦੱਸਦੇ ਕਿ ਕਿੰਨਾ ਡਰਦੇ ਸੀ ਹੈ ਨਾ ਬ੍ਰਿਟਿਸ਼ ਮਹਾਰਾਣੀ ਜਿੰਦਾ ਤੋਂ ਤੇ ਉਸ ਟਾਈਮ 'ਤੇ ਉਹ ਤਾਂ ਕਾਫ਼ੀ ਪਾਵਰਫੁਲ ਵੂਮਨ ਸੀ ਹੈ ਨਾ ਪੰਜਾਬ ਦੇ ਵਿੱਚ ਅਤੇ ਦੁਨੀਆਂ ਦੇ ਵਿੱਚ ਵੀ जी सोने जी मैं इसकी जो सब तो बड़ी सिग्निफिकेंस वेखदा यू नो वैन वी टॉक ऑफ वुमेन हिस्ट्री मंथ जो मैसेज असी देख देना चाहते हाँ और जो इन इस तरह इस लाइफ तो मिलता है एंड यू नो फ्रॉम दिस फैक्ट कि गवर्नमेंट उन्हां तों डरदी सी इट शोज़ कि वुमेन वो सिर्फ एक कोई सपोर्ट सिस्टम नहीं है वो घर विच बैठे दी कोई परसनैलिटी नहीं है दे आर इंडिविजुअल्स दे आर लीडर्स जिस को पूरी एक सरकार डरती है कि इस शख्सियत विच इस वुमेन विच इन्नी ताकत है कि ये साढ़े खिलाफ एक रबेलियन जड़ा है वो खड़ा कर सकती है इज दैट द राइट वे टू रीड इट एब्सोल्युटली हरजोत मैनू इस गल का बहुत एहसास है कि जो मेरी अज की खुशहाल जिंदगी मैं जी रही हाँ जी वो साढ़े पुरखा की सानू देन है जी ते उस पुरखा दे विच सिर्फ मर्द ही नहीं हन पर साड़ियां मावां भैणां धीआं सारियां शामिल हन जो उन्हां दी योगदान रही है सिख इतिहास दे विच जी बहुत बहुत ही बढ़ चढ़ के रही है ਤੇ ਇਹ ਅਸੀਂ ਸੋਚਦੇ ਹਾਂ ਜਿਵੇਂ ਆਪਾਂ ਗੁਰੂ ਪੀਰੀਅਡ ਤੋਂ ਵੀ ਲੈ ਲਈਏ ਆਪਾਂ ਜੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਬੀਬੀ ਨਾਨਕੀ ਦਾ ਜੋ ਕੰਟਰੀਬਿਊਸ਼ਨ ਰਿਹਾ ਫਿਰ ਗੁਰੂ ਅਮਰਦਾਸ ਜੀ ਦੇ ਵੇਲੇ ਇੱਕ ਉਹਨਾਂ ਨੇ ਜਦੋਂ ਮੰਜੀਆਂ ਸਥਾਪਿਤ ਕੀਤੀਆਂ ਇੱਕ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ ਕਾਬੁਲ ਵਾਲੀ ਮਾਈ ਦਾ ਜੀ ਤੇ ਇਹ ਮਾਤਾ ਸੇਵਾ ਸੀਗਾ ਉਹਨਾਂ ਦਾ ਨਾਂ ਉਹ ਸਾਰੀ ਮੰਜੀ ਚਲਾਉਂਦੀ ਸੀ ਜੋ ਵੀ ਸੰਗਤ ਸੀ ਕਾਬੁਲ ਅਫਗਾਨਿਸਤਾਨ ਉਸ ਏਰੀਆ ਦੇ ਵਿੱਚ ਉਹ ਉਹਨਾਂ ਦੇ ਨਿਗਰਾਨੀ ਦੇ ਵਿੱਚ ਸੀ ਫਿਰ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਮਾਈ ਭਾਗੋ ਦਾ ਜ਼ਿਕਰ ਕਾਫੀ ਆਉਂਦਾ ਹੈ ਫਿਰ ਜਦੋਂ ਅਸੀਂ 18ਵੀਂ ਸਦੀ ਚ ਆਉਂਦੇ ਹਾਂ ਜਦੋਂ ਮਿਸਲਾਂ ਦੀ ਪੀਰੀਅਡ ਰਹਿੰਦਾ ਹੈ ਸਿੱਖ ਹਿਸਟਰੀ ਦੇ ਵਿੱਚ ਉਸ ਟਾਈਮ ਵੀ ਮਾਤਾ ਮਾਈ ਸਦਾ ਕੌਰ ਜੋ ਕਨਹੱਈਆ ਮਿਸਲ ਦੀ ਲੀਡਰ ਸਨ ਉਹਨਾਂ ਦੀ ਜੋ ਕੰਟਰੀਬਿਊਸ਼ਨ ਪਟਿਆਲਾ ਖਾਨਦਾਨ ਦੇ ਵਿੱਚ ਰਾਣੀ ਰਜਿੰਦਰ ਕੌਰ ਰਾਣੀ ਸਾਹਿਬ ਕੌਰ ਉਹਨਾਂ ਨੇ ਪਟਿਆਲਾ ਰਿਆਸਤ ਨੂੰ ਸੰਭਾਲਿਆ ਮਰਾਠਿਆਂ ਤੋਂ ਜਦੋਂ ਮਰਾਠਾਜ਼ ਪੰਜਾਬ ਦੇ ਵਿੱਚ ਕਾਫੀ ਹੋ ਗਏ ਸੀਗੇ ਸਟਰੋਂਗ ਤੇ ਉਸ ਟਾਈਮ ਤੋਂ 18 ਤੋਂ ਲੈ ਕੇ ਜਦੋਂ ਅਸੀਂ 19ਵੀਂ ਸਦੀ ਚ ਆਉਂਦੇ ਹਾਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਉਂਦਾ ਹੈ ਉਸ ਵੇਲੇ ਮਾਈ ਨਕੈਨ ਜੋ ਮਹਾਰਾਣੀ ਸਨ ਮਹਾਰਾਜਾ ਦੀ ਉਹਨਾਂ ਦੀ ਸ਼ੇਖੋਪੁਰਾ ਦੀ ਜਗੀਰ ਸੀ ਉਸ ਜਗੀਰ ਦੇ ਵਿੱਚ ਉਹ ਸਾਰੀ ਜੋ ਐਡਮਿਨਿਸਟ੍ਰੇਸ਼ਨ ਸੀਗੀ ਸਾਰਾ ਮਾਮਲਾ ਲੈਣਾ ਸਾਰਾ ਕੁਛ ਉਹ ਉਹਨਾਂ ਦੀ ਨਿਗਰਾਨੀ ਦੇ ਵਿੱਚ ਸੀ ਤੇ ਅੱਜ ਵੀ ਉੱਥੇ ਜਿਹੜੀ ਨਹਿਰ ਚੱਲਦੀ ਹੈ ਉਹਨੂੰ ਨਕਈ ਨਹਿਰ ਕਹਿੰਦੇ ਨੇ ਕਿਉਂਕਿ ਉਹ ਉਹਨਾਂ ਨੇ ਸ਼ੁਰੂਆਤ ਕਰਵਾਈ ਸੀ ਫਿਰ ਮਹਾਰਾਣੀ ਜਿੰਦ ਕੌਰ ਜਿਹਦਾ ਹੁਣੇ ਰਾਵ ਨੇ ਜ਼ਿਕਰ ਕੀਤਾ ਹੈ ਉਹਨਾਂ ਦੀ ਜੋ ਦੇਣ ਸੀ ਸੋ ਇਸ ਤਰ੍ਹਾਂ ਸਾਡੀ ਹੁਣ ਜਦੋਂ ਅਸੀਂ 20ਵੀਂ ਸਦੀ ਚ ਆਉਂਦੇ ਹਾਂ ਹੋਰ ਅਸੀਂ ਅੱਗੇ ਵੀ ਗੱਲਾਂ ਕਰਾਂਗੇ ਕੁਛ ਪਰਸਨੈਲਿਟੀਜ਼ ਦੀਆਂ 21ਵੀਂ ਸਦੀ ਦੀਆਂ ਤੇ ਬਹੁਤ ਹੀ ਬੜਾ ਯੋਗਦਾਨ ਹੈ ਤੇ ਅਕਸਰ ਪਰ ਅਫਸੋਸ ਇਹ ਹੁੰਦਾ ਹੈ ਕਿ ਇਤਿਹਾਸਕਾਰ ਇਹ ਜਿਹੜੇ ਨੌ ਨੇ ਮਹਿਲਾਵਾਂ ਦੇ ਉਹ ਕਿਤੇ ਦੱਬ ਕੇ ਰਹਿ ਜਾਂਦੇ ਨੇ ਤੇ ਇਸ ਚੀਜ਼ ਦੇ ਵਿੱਚ ਹੁਣ ਮੈਨੂੰ ਬੜੀ ਉਮੀਦ ਹੈ ਕਿ ਇਹ ਬਦਲਾਵ ਆ ਰਿਹਾ ਆਪਣੇ ਸਮਾਜ ਦੇ ਵਿੱਚ ਇਤਿਹਾਸਕਾਰ ਹੁਣ ਕਈ ਇਹਦੇ ਤੇ ਧਿਆਨ ਦੇ ਰਹੇ ਨੇ ਖੋਜਾਂ ਕਰ ਰਹੇ ਨੇ ਤੇ ਸਾਰਾ ਇਤਿਹਾਸ ਹੌਲੀ ਹੌਲੀ ਸਾਡੇ ਸਾਹਮਣੇ ਜ਼ਰੂਰ ਆਊਗਾ ਤੇ ਇੱਦਾਂ ਮੈਂ ਸੋਚਦੀ ਹਾਂ ਕਿ ਜਿਵੇਂ ਜਿਹੜੀਆਂ ਤਸਵੀਰਾਂ ਨੇ ਜੋ ਪੇਂਟਰਸ ਆਰਟਿਸਟ ਬਣਾਉਂਦੇ ਨੇ ਉਹ ਇੱਕ ਬਹੁਤ ਹੀ ਪਾਵਰਫੁਲ ਤਰੀਕਾ ਹੈ ਕਿ ਜੇ ਅਸੀਂ ਜੋ ਇਹ ਯਾਦਾਂ ਨੇ ਅਸੀਂ ਉਹਨਾਂ ਨੂੰ ਖਿੱਚ ਕੇ ਆਪਣੀ ਅੱਖਾਂ ਦੇ ਮੂਹਰੇ ਅੱਜ ਲੈ ਕੇ ਆਈਏ ਸੋ ਇਹ ਜਿਹੜੀ ਤਸਵੀਰ ਹੈ 1863 ਦੀ ਬਣੀ ਹੋਈ ਹੈ 150 ਸਾਲ ਪਹਿਲਾਂ ਜਿਹੜੀ ਤੁਸੀਂ ਪਹਿਲਾਂ ਦਿਖਾਈ ਸੀ ਮਹਾਰਾਣੀ ਜਿੰਦ ਕੌਰ ਦੀ ਡਿਸਪਲੇ ਹੋਈ ਸੀ ਜੀ
ਸੋ ਇਹ ਇਸ ਤਸਵੀਰ ਦੇ ਰਾਹੀਂ ਹੀ ਅਸੀਂ ਇਹਨਾਂ ਦੇ ਬਾਰੇ ਸੋਚਦੇ ਹਾਂ ਜੀ ਜੀ ਜੇ ਤਸਵੀਰ ਨਾ ਹੁੰਦੀ ਮੈਂ ਸੋਚਦੀ ਹਾਂ ਕਿ ਸ਼ਾਇਦ ਸਾਡੀ ਮੈਮਰੀ ਦੇ ਵਿੱਚ ਇਹਨਾਂ ਅਸੀਂ ਉਹਨਾਂ ਨੂੰ ਨਾ ਯਾਦ ਰੱਖਦੇ ਜੀ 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 ਇਹ ਇੱਕ ਬਹੁਤ ਜ਼ਰੂਰੀ ਗੱਲ ਤੁਸੀਂ ਦੱਸੀ ਹੈ ਸਾਨੂੰ ਸੋਨੀਆ ਜੀ ਇਹ ਜਿਹੜੀ ਪਿਕਚਰ ਹੈ ਇਹ ਸਾਡੇ ਸਾਹਮਣੇ ਇੱਕ ਯੂ ਨੋ ਇੱਕ ਪਰਸਨ ਨੂੰ ਕ੍ਰੀਏਟ ਇੱਕ ਕਰੈਕਟਰ ਨੂੰ ਕ੍ਰੀਏਟ ਕਰਦੇ ਹਨ ਔਰ ਉਹਨਾਂ ਦੇ ਰਾਈਟ ਦੇ ਬਾਰੇ ਉਹਨਾਂ ਦੇ ਇੰਡੀਵਿਜੁਅਲ ਬਾਰੇ ਅਸੀਂ ਗੱਲ ਕਰਦੇ ਹਾਂ ਅਸੀਂ ਇਹ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ द वे फॉरवर्ड इज तुहाडा फिर तो स्वागत है मैं तुहाडा होस्ट हरजोत सिंह अज असी गल कर रहे हैं विमेन्स हिस्ट्री मंथ के बारे च और असी सोनिया तामी ते रणवीर जी तो कुछ ऐसी परसनैलिटीज़ बारे गल कर रहे हैं जो कि परसोनीफाई करते हैं इस साल की थीम चूज टू चैलेंज नू राव जी ਅਸੀਂ ਸਟਾਰਟ ਕੀਤਾ ਯੂ ਨੋ ਫਰੋਮ ਦ ਟਾਈਮ ਆਫ ਦ ਰੂਲਰਸ ਦ ਕਿੰਗਸ ਇਫ ਵੀ ਕਮ ਟੂ ਮੋਰ ਕੰਟੈਂਪਰਰੀ ਟਾਈਮਸ ਅਗਰ ਅਸੀਂ 20th ਸੈਂਚਰੀ ਵਿੱਚ ਗੱਲ ਕਰੀਏ ਯੂ ਨੋ ਲੇਟ 19th ਸੈਂਚਰੀ 20th ਸੈਂਚਰੀ ਅਗੇਨ ਅਸੀਂ ਯੂ ਨੋ ਹਿਊਮਨ ਹਿਸਟਰੀ ਵੀ ਹੈਵ ਗੋਨ ਥਰੂ ਟ੍ਰੈਬੁਲੇਸ਼ਨਸ ਵੀ ਹੈਵ ਗੋਨ ਥਰੂ ਚੈਲੰਜਸ ਦੇ ਆਰ ਅਦਰ ਵਿਮੈਨ ਐਂਡ ਵਿਮੈਨ ਫਰੋਮ ਆਰ ਕਮਿਊਨਿਟੀ ਹੂ ਸਟੂਡ ਨੋਟ ਫੋਰ ਦੈਮਸੈਲਵਸ ਬਟ ਫੋਰ ਅਦਰਸ ਐਸ ਵੈਲ ਹੂ ਲੈਫਟ ਇੰਪੈਕਟ ਔਨ ਹਿਸਟਰੀ ਤੁਸੀਂ ਕਿਨਾਂ ਬਾਰੇ ਗੱਲ ਕਰਨਾ ਚਾਹੋਗੇ ਆਫਟਰ ਮਹਾਰਾਣੀ ਜਿੰਦ ਕੌਰ ਹਾਂਜੀ ਥੈਂਕ ਯੂ ਹਰਜੋਤ ਵੀ ਗੋਇੰਗ ਟੂ ਆਮ ਗੋਇੰਗ ਟੂ ਮੂਵ ਟੂ ਸਫਾਇਰ ਦ ਲੀਡ ਸਿੰਗ ਨਾਓ ਔਨ ਆਵਰ ਨੈਕਸਟ ਸਲਾਈਡ ਐਂਡ ਐਸ ਦ ਸਫਾਇਰ ਹੈ ਤਾਂ ਜਿੰਦਾ ਦੀ ਪੋਤੀ ਸੀ ਸ਼ੀ ਵਾਸ ਵਨ ਆਫ ਹਰ ਗ੍ਰੇਟ ਵਨ ਆਫ ਹਰ ਗ੍ਰੈਂਡ ਡੌਟਰਸ ਜਿੰਦਾ ਦੇ ਲੜਕੇ ਦਾ ਨਾਮ ਸੀ ਦਲੀਪ ਸਿੰਘ ਦਲੀਪ ਸਿੰਘ ਦੇ 6 ਬੱਚੇ ਸੀ ਐਂਡ ਦ ਸਫਾਇਰ ਜਿਹੜੀ ਸੀ ਉਹ ਉਹਨਾਂ ਦੀ ਕੁੜੀ ਸੀ ਤੇ ਉਹਨੇ ਦੇ ਦੋ ਭੈਣਾਂ ਵੀ ਸੀ ਕੈਥਰੀਨ ਐਂਡ ਬੈਂਬਾ ਸੋ ਇਹ ਮਹਾਰਾਜਾ ਆਮ ਸੌਰੀ ਮਹਾਰਾਜਾ ਰਣਜੀਤ ਸਿੰਘ ਦੇ ਗ੍ਰੈਂਡ ਡੌਟਰ ਸੀਗੇ ਹਾਂਜੀ ਮਹਾਰਾਜਾ ਰਣਜੀਤ ਸਿੰਘ ਦੇ ਗ੍ਰੈਂਡ ਡੌਟਰ ਉਹਨਾਂ ਦਾ ਜਨਮ ਹੋਇਆ ਸੀ ਇੱਥੇ ਯੂਕੇ 'ਚ ਜਨਮ ਹੋਇਆ ਸੀ 1876 ਦੇ ਵਿੱਚ ਇਨ ਐਨ ਏਰੀਆ ਕੋਲਡ ਨੋਰਫਕ ਨਾ ਜਿਹੜੀ ਸਫਾਇਆ ਸੀ ਕਾਫੀ ਇੰਟਰਸਟਿੰਗ ਸਟੋਰੀ ਹੈ ਕਹਿੰਦੇ ਉਹਨਾਂ ਦੀ ਲਾਈਫ ਦੇ ਵਿੱਚ ਪਹਿਲਾਂ ਤਾਂ ਜਨਮ ਹੀ ਇੱਥੇ ਯੂਕੇ 'ਚ ਹੋਇਆ ਸੀ ਰੋਇਲ ਫੈਮਿਲੀ ਦੇ ਨਾਲ ਕਲੋਸ ਰਿਲੇਸ਼ਨਸ਼ਿਪ ਸੀ ਉਹਨਾਂ ਦਾ ਤੇ ਜਿਹੜੀ ਕੁਈਨ ਵਿਕਟੋਰੀਆ ਸੀ ਉਹ ਉਹਨਾਂ ਦੀ ਗੋਡ ਮਦਰ ਸੀ ਹਨਾ ਜੀ ਤਾਂ ਜਿਹੜੀ ਇਮੇਜ ਆ ਤੁਸੀਂ ਇੱਥੇ ਦੇਖਦੇ ਇਹ ਪਿਕਚਰ ਹੈ 1895 ਦੀ ਤੇ 1895 ਤੇ ਬਕਿੰਗਮ ਪੈਲਸ ਦੇ ਵਿੱਚ ਬੋਲ ਹੁੰਦਾ ਸੀ ਗ੍ਰੈਂਡ ਡਾਂਸ ਜਿਹੜਾ ਹੁੰਦਾ ਹਨਾ ਜਦੋਂ ਵਿਨ ਵਿਮਨ ਕਮ ਆਫ ਏਜ ਹਨਾ ਤੇ ਡੈਬਿਊਟੈਂਟਸ ਬੋਲ ਕਹਿੰਦੇ ਆ ਤੇ ਇਹ ਇੱਥੇ ਸਫਾਇਆ ਸ਼ੀ ਇਜ਼ ਔਨ ਦ ਰਾਈਟ ਐਂਡ ਹਰ ਟੂ ਸਿਸਟਰਸ ਹੂ ਵਰ ਓਲਡਰ ਦੈਨ ਹਰ ਕੈਥਰੀਨ ਐਂਡ ਬੈਂਬਾ ਇਹ ਤਿੰਨ ਭੈਣਾਂ ਸੀ ਤੇ ਇਹਨਾਂ ਦੇ ਤਿੰਨ ਭਰਾ ਸੀ ਹਨਾ 6 ਬੱਚੇ ਸੀ ਦਲੀਪ ਸਿੰਘ ਦੇ ਪਰ ਜਿਹੜੀ ਜਿਹੜੀ ਇਹ ਭੈਣਾਂ ਸੀ ਇਹ ਗਏ ਸੀ ਇੰਡੀਆ ਨੂੰ ਹਨਾ ਇਹਨਾਂ ਨੇ ਦੇਖਿਆ ਉਹਨਾਂ ਨੇ ਫਿਰ ਇਹ ਦੇਖਿਆ ਕਿ ਅਸੀਂ ਇੰਨੇ ਰੋਇਲ ਸਰਕਲਸ ਵਿੱਚ ਰਹਿੰਦੇ ਹਾਂ ਸਾਡੇ ਫਾਦਰ ਦੀ ਇੰਨੀ ਸਟੇਟ ਦਿੱਤੀ ਹੈ ਗੌਰਮੈਂਟ ਨੇ ਤੇ ਇੱਥੇ ਲੋਰਡ ਦੀ ਲਾਈਫ ਹੈ ਉਹਨਾਂ ਕੋਲ ਹਨਾ ਕਾਫੀ ਅਮੀਰੀ ਦੀ ਪਰ ਇਹਨਾਂ ਨੇ ਜਦੋਂ ਇੰਡੀਆ ਦੇਖਿਆ ਤਾਂ ਸਾਰੀ ਗਰੀਬੀ ਉੱਥੇ ਦੇਖੀ ਤਾਂ ਉਹਨਾਂ ਦਾ ਜਿਹੜਾ opinions it started to change and we saw a shift in the girls especially ji and as you said jerry 20th century the early they went in 1903 I think and 1908 and then all of their lives they spent you know in really challenging the conception of India within the British Raj right? and interestingly jerry the Sophia on it ਆਪਣੇ 1934 ਦੇ ਵਿੱਚ ਇੱਥੇ ਇੱਕ ਪਬਲੀਕੇਸ਼ਨ ਛਾਪਦੀ ਸੀ ਵਿਮਨਸ ਹੂਜ਼ ਹੂ ਕੌਣ ਕੌਣ ਆ ਵਿਮਨਸ ਦੇ ਵਿੱਚ ਹਨਾ ਤੇ ਉੱਥੇ ਫਿਰ ਇੰਟਰਸਟ ਲਿਖਦੇ ਸੀ ਤੇ ਸਫਾਇਆ ਦਾ ਇੰਟਰਸਟ ਸਿੰਪਲੀ ਸ਼ੀ ਸੈਡ ਐਡਵਾਂਸਮੈਂਟ ਆਫ ਵਿਮਨ ਉਹੀ ਉਹਨੇ ਲਿਖਿਆ ਸੀ ਭਾਵੇਂ ਉਹ ਬਹੁਤ ਕੁਛ ਕੀਤਾ ਸੀ ਉਹਨੇ ਆਪਣੀ ਲਾਈਫ ਦੇ ਵਿੱਚ ਹਨਾ ਉਹ ਕੁੱਤੇ ਪਾਲਦੀ ਸੀ ਰੋਇਲ ਸਰਕਲਸ ਦੇ ਵਿੱਚ ਲੈ ਕੇ ਜਾਂਦੀ ਸੀ ਆਪਣੇ ਕੁੱਤੇ ਪਾਲ ਕੇ ਹਨਾ ਕੈਨਲ ਐਸੋਸੀਏਸ਼ਨ ਤੇ ਉਹਨੇ ਕਾਫੀ ਖਾਸ ਉਹਦਾ ਸੀਗਾ ਇੰਡੀਅਨ ਸੋਲਜਰਸ ਨੂੰ ਸਪੋਰਟ ਕਰਨਾ ਜਿਹੜੇ ਮਰੀਜ਼ ਸੋਲਜਰ ਸੀ ਉਹ ਆਉਂਦੇ ਸੀ ਯੂਕੇ ਨੂੰ ਹੋਸਪਿਟਲਾਂ 'ਚ ਰੱਖਦੇ ਸੀ ਉਹਨਾਂ ਨੂੰ ਜਾ ਕੇ ਮਿਲਦੀ ਸੀ ਉਹਨਾਂ ਨੂੰ ਹੌਂਸਲਾ ਦਿੰਦੀ ਸੀ ਕਿ ਠੀਕ ਹੋ ਕੇ ਤੁਸੀਂ ਵਾਪਸ ਇੰਡੀਆ ਜਾਣਾ ਆ ਹਨਾ ਸ਼ੀ ਡਿਡ ਅ ਲੋਟ ਫਾਰ ਦ ਫਸਟ ਵਰਲਡ ਵਾਰ ਫਾਰ ਇੰਡੀਅਨਸ ਇਨ ਦ ਯੂਕੇ ਹਨਾ ਉਹਨਾਂ ਪੈਸੇ ਇਕੱਠੇ ਕਰਦੀ ਸੀ ਯੂਨੀਫਾਰਮਸ ਲਈ ਵਿਮਨਸ ਐਸੋਸੀਏਸ਼ਨ ਦੇ ਥਰੂ ਹੈਵੀ ਡਿਊਟੀ ਯੂਨੀਫਾਰਮਸ ਬਣਾਉਂਦੇ ਸੀ ਕਿ ਜਿਹੜੀ ਠੰਡ ਸੀ ਯੂਰਪ ਦੀ ਹਨਾ ਉਹ ਥੋੜ੍ਹੀ ਦੇ ਕੁਡ ਵਿਥਸਟੈਂਡ ਦੈਟ
जी एंड आई अंडरस्टैंड उन्हां दा बड़ा एक्टिव रोल रहा है वुमेन सफरेज जिहड़ी मूवमेंट सी आई अंडरस्टैंड 1928 तक ब्रिटेन विच भी औरतां नूं वोट देण दा हक नहीं सी ते ए जिहड़ी मूवमेंट सी इस दे काफी उन्हां दा लीडरशिप रोल रहा इज दैट राइट That's right, buddy. So she was given an apartment in a royal palace in Hampton Court, Othoda Ghar, see, hana? The utthe fir oh women's suffrage movement, the paper jere chhapde si union de, oh utthe bechdi si palace de samne. Te kahde oh goddaughter si Queen Victoria di, kafi newspapers onu follow karde si, oh jere movement si, ohde te interest kafi penda si newspapers de through Sophia the Leap Singh, hana? Parliament held hondi si, ethe UK de vich, women's parliament, utthe vi masjood si, oh, te kafi event si, hana? Where she took part. Te aaj jere ta screen te si slide dikhai si, 100 ਸਾਲ ਬਾਅਦ ਇੱਥੇ 2018 ਦੇ ਵਿੱਚ ਸਟੈਂਪ ਰਿਲੀਜ਼ ਕੀਤੀ ਸੀ ਯੂਕੇ ਦੇ ਵਿੱਚ ਹੈ ਨਾ ਇਹ ਪਹਿਲੀ ਸਿੱਖ ਹੈ ਜਿਹੜੀ ਯੂਕੇ ਸਟੈਂਪ ਦੇ ਉੱਤੇ ਪੇਸ਼ ਕੀਤੀ ਹੈ ਨਾ ਐਂਡ ਇਟਸ ਕੁਆਈਟ ਅ ਲੌਂਗ ਟਾਈਮ ਯੂ ਸਿੱਖਸ ਹੈਵ ਬੀਨ ਇਨ ਦ ਯੂਕੇ ਫॉर ਅ ਲੌਂਗ ਟਾਈਮ ਬਟ ਦੇਅਰ ਸਟੋਰੀ অর ਦੇਅਰ ਕੈਰੈਕਟਰਸ ਹੈਵ ਨੈਵਰ ਬੀਨ ਪੁਟ ਔਨ ਅ ਯੂਕੇ ਸਟੈਂਪ ਐਂਡ ਸ਼ੀ ਵਾਸ ਦ ਫਰਸਟ ਐਂਡ ਹੇਅਰ ਸ਼ੀ ਇਜ਼ ਵੇਅਰਿੰਗ ਅ ਮਿੰਕ ਕੋਟ ਐਂਡ ਬੋਥ ਆਫ ਯੂ ਇਜ਼ ਅ ਵੈਰੀ ਐਕਸਪੈਂਸਿਵ ਕੋਟ ਕਹਤੇ ਸਿਗੀ ਤਾਂ ਮਹਾਰਾਣੀ ਪਰ ਖੜੀ ਹੈ ਉੱਥੇ ਹੈਮਪਟਨ ਕੋਰਟ ਪੈਲੇਸ ਤੇ ਵੇਚਦੀ ਹੈ ਸਫਰਜੈਟਸ ਦਾ ਨਿਊਜ਼ ਪੇਪਰ ਟੂ ਆਸਕ ਫਾਰ ਦ ਵੋਟ ਫਾਰ ਵਿਮਨ ਇਟਸ ਅ ਵੈਰੀ ਪਾਵਰਫੁਲ ਇਮੇਜ ਦੈਟ ਵਨ ਜੀ ਜੀ ਐਂਡ ਸੋਨਾ ਜੀ ਇੱਕ ਇਹਨਾਂ ਦੀ ਹੋਰ ਇਮੇਜ ਹੈਗੀ ਹੈ ਬੜੀ ਫੇਮਸ ਐਂਡ ਸਟੋਰੀ ਹੈ ਕਿ ਇਹ ਪ੍ਰਾਈਮ ਮਿਨਿਸਟਰ ਦੀ ਗੱਡੀ ਦੇ ਅੱਗੇ ਜਾ ਕੇ ਖੜੇ ਹੋ ਗਏ ਸੀਗੇ ਵਿਦ ਅ ਬੈਨਰ ਸੇਇੰਗ ਅਲਾਓ ਦ ਵਿਮਨ ਟੂ ਵੋਟ ਗਿਵ ਵਿਮਨ ਦ ਰਾਈਟ ਟੂ ਵੋਟ ਰਾਈਟ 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 ਐਬਸੋਲੂਟਲੀ ਦੈਟਸ ਅ ਵੈਰੀ ਐਨੈਕਡੋਟ ਵੈਰੀ ਪਾਵਰਫੁਲ ਵਨ ਐਂਡ ਇੱਕ ਆਰਟਿਸਟ ਹਨ ਯੂਕੇ ਦੇ ਵਿੱਚ ਕਮਲ ਧਾਲੀਵਾਲ ਜੀ ਉਹਨਾਂ ਨੇ 2015 ਦੇ ਵਿੱਚ ਇਹ ਪੋਰਟਰੇਟ ਬਣਾਇਆ ਸਫਾਇਆ ਦਲੀਪ ਸਿੰਘ ਦਾ ਤੇ ਬੜਾ ਹੀ ਪਾਵਰਫੁਲ ਪੋਰਟਰੇਟ ਹੈ ਮੈਂ ਸਮਝਦੀ ਹਾਂ ਕਿਉਂਕਿ ਇਸ ਦੇ ਥਰੂ ਮਤਲਬ ਮੇਰੀ ਜੋ ਯਾਦ ਹੈ ਸਫਾਇਆ ਦੀ ਉਹ ਚੇਂਜ ਹੋ ਗਈ ਉਹ ਕਿੱਥੋਂ ਇੱਕ ਕੋਈ ਆਲੀਸ਼ਾਨ ਸ਼ਾਹੀ ਲਾਈਫ ਲੀਡ ਕਰਨ ਵਾਲੀ ਲੇਡੀ ਦੇ ਮਾਇੰਡ ਵਿੱਚ ਫੋਟੋ ਆਉਂਦੀ ਸੀਗੀ ਜੋ ਪਹਿਲੀ ਤਸਵੀਰ ਬਾਲ ਗਾਊਂਟ ਵਿੱਚ ਵਗੈਰਾ ਦੇਖੀ ਅਸੀਂ ਪਰ ਇਸ ਪੇਂਟਿੰਗ ਤੋਂ ਫਿਰ ਮੈਨੂੰ ਇਹ ਕਿ ਜਿਹੜੀ ਪੇਂਟਿੰਗ ਦੇ ਰਾਹੀਂ ਆਰਟਿਸਟ ਨੇ ਬੜੇ ਹੀ ਕਲੈਵਰ ਤਰੀਕੇ ਨਾਲ ਪਿੱਛੇ ਬੈਕਗਰਾਉਂਡ ਦੇ ਵਿੱਚ ਹੈਮਪਟਨ ਕੋਰਟ ਦਾ ਪੈਲਸ ਦਿਖਾਇਆ ਹੈ ਉੱਤੇ ਉਹਨੇ ਵਰਲਡ ਵਾਰ 1 ਦੇ ਜਹਾਜ਼ ਦਿਖਾਏ ਨੇ ਜਿਹੜੇ ਸਾਨੂੰ ਪਤਾ ਲੱਗਦਾ ਕਿ ਕਿਹੜੇ ਟਾਈਮ ਦੀ ਤਸਵੀਰ ਹੈ ਇਹ ਫਿਰ ਸਾਈਡ ਦੇ ਵਿੱਚ ਵੀ ਜੇ ਅਸੀਂ ਦੇਖਾਂਗੇ ਪੇਂਟਿੰਗ ਦੇ ਵਿਚਕਾਰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੁਨਹਿਰੀ ਥਰੋਨ ਸੀਗਾ ਕੁਰਸੀ ਸੀਗੀ ਉਹ ਸਾਈਡ ਤੇ ਡਿੱਗੀ ਪਈ ਹੈ ਸੋ ਦੈਟ ਇਜ਼ ਅ ਰੈਫਰੈਂਸ ਟੂ ਦ ਲੋਸਟ ਮੋਨਾਰਕੀ ਦ ਲੋਸਟ ਐਂਡ ਦੈਨ ਯੂ ਹੈਵ ਦ ਪ੍ਰਾਈਮ ਮਿਨਿਸਟਰਸ ਕਾਰ ਜਿਹਦੇ ਉੱਤੇ ਸਾਹਮਣੇ ਉਹਦੇ ਉੱਤੇ ਸਫਾਇਆ ਦਲੀਪ ਸਿੰਘ ਦਾ ਪੋਰਟਰੇਟ ਤੇ ਜਿਹੜਾ ਉਹ ਲਾਲ ਬੈਨਰ ਅਸੀਂ ਸਾਹਮਣੇ ਦੇਖਦੇ ਹਾਂ ਉਹ ਉਹਦੇ ਤੇ ਲਿਖਿਆ ਹੋਇਆ ਹੈਗਾ ਗਿਵ ਵਿਮੈਨ ਦ ਵੋਟ ਸੋ ਦ ਸਟੋਰੀ ਗੋਜ਼ ਦ ਪ੍ਰਾਈਮ ਮਿਨਿਸਟਰ ਵਾਜ਼ ਲੀਵਿੰਗ ਸਫਾਇਆ ਬਾਹਰ ਕਰਾਊਡ ਦੇ ਵਿੱਚ ਖੜੀ ਸੀ ਜਦੋਂ ਕੋਈ ਕਾਰ ਉਹਨਾਂ ਦੀ ਨੇੜੇ ਆਈ ਉਹਨੇ ਆਪਣੇ ਆਪ ਨੂੰ ਕਾਰ ਦੇ ਉੱਤੇ ਸੁੱਟ ਦਿੱਤਾ ਤੇ ਆਪਣੇ ਕੋਟ ਦੇ ਵਿੱਚੋਂ ਆ ਬੈਨਰ ਕੱਢ ਕੇ ਪ੍ਰਾਈਮ ਮਿਨਿਸਟਰ ਦੇ ਸਾਹਮਣੇ ਰੱਖਿਆ ਤਾਂ ਕਿ ਦੱਸਣ ਉਹਨਾਂ ਨੂੰ ਕਿ ਸਾਡੀ ਮੰਗ ਇਹ ਹੈ ਕਿ ਜੇ ਤੁਸੀਂ ਸਾਡੇ ਤੋਂ ਟੈਕਸ ਲੈਂਦੇ ਹੋ ਤਾਂ ਸਾਨੂੰ ਵੋਟ ਵੀ ਦੇਣੀ ਚਾਹੀਦੀ ਸੋ ਨੋ ਰੈਪ੍ਰੈਜੈਂਟੇਸ਼ਨ ਨੋ ਟੈਕਸੇਸ਼ਨ ਲਾਈਕ ਵੀ ਹੈਵ ਦਿਸ ਸਟਰਗਲ ਇਨ ਅਮੈਰੀਕਾ ਫੋਰ ਵਾਸ਼ਿੰਗਟਨ ਡੀਸੀ ਐਸ ਵੈਲ ਸੋ ਦੀਸ ਆਰ ਸਮ ਵੈਰੀ ਰਿਮਾਰਕੇਬਲ ਸਟੋਰੀਜ਼ ਤੇ ਇਹ ਤਾਂ ਸ਼ਾਹੀ ਪਰਿਵਾਰ ਚੋਂ ਸਨ ਤੇ ਦੂਜੇ ਪਾਸੇ ਇਸੇ ਸਮੇਂ ਦੇ ਵਿੱਚ ਇਹ 1920s ਦੀ ਗੱਲ ਹੈ ਉਸੇ ਸਮੇਂ ਦੇ ਵਿੱਚ ਸਾਡੇ ਇੱਕ ਪੰਜਾਬ ਤੋਂ ਵੀ ਬਹੁਤ ਹੀ ਸਟਰੋਂਗ ਪਾਵਰਫੁਲ ਸ਼ਖਸੀਅਤ ਗੁਲਾਬ ਕੌਰ ਦਾ ਜ਼ਿਕਰ ਇਤਿਹਾਸ ਦੇ ਵਿੱਚ ਮਿਲਦਾ ਹੈ ਜ਼ਿਆਦਾ ਨਹੀਂ ਹੈ ਬਹੁਤ ਥੋੜਾ ਹੈ ਪਰ ਉਹਨਾਂ ਨੇ ਵੀ ਜੋ ਉਹ ਤਾਂ ਜਨਮੇ ਸੀਗੀ ਇੱਕ ਆਮ ਜੱਟ ਪਰਿਵਾਰ ਦੇ ਵਿੱਚ ਸੰਗਰੂਰ ਪਿੰਡ ਬਖਸ਼ੀ ਵਾਲਾ ਤੋਂ ਜੀ ਪਰ ਇਹਨਾਂ ਦਾ ਜੋ ਰੋਲ ਇੱਕ ਗਦਰ ਪਾਰਟੀ ਦੇ ਵਿੱਚ ਇਨਵੋਲਵ ਹੋ ਗਏ ਇਹ ਤੇ ਇਹਨਾਂ ਦੇ ਹਸਬੈਂਡ ਮਨੀਲਾ ਆਰਸ ਆਏ ਇਹਨਾਂ ਨੇ ਅਮੈਰੀਕਾ ਜਾਣਾ ਸੀਗਾ ਇਹ 1911 ਦੀ ਗੱਲ ਹੈ ਤੇ ਮਨੀਲਾ ਰੁਕੇ ਉੱਥੇ ਗਦਰੀ ਬਾਬਿਆਂ ਨਾਲ ਮਿਲੇ ਤੇ ਇੰਨੀ ਪ੍ਰਭਾਵਿਤ ਹੋਈ ਗੁਲਾਬ ਕੌਰ ਕਿ ਉਹ ਵਾਪਸ ਹਿੰਦੁਸਤਾਨ ਆ ਗਈ ਜੀ ਜੀ ਮੈਂ ਜਿਹੜੀ ਇੰਡੀਪੈਂਡੈਂਸ ਯੈਸ ਇੰਡੀਆਜ਼ ਇੰਡੀਪੈਂਡੈਂਸ ਕਿ ਮੈਂ ਲੜਾਈ ਲੜਨੀ ਹੈ ਤੇ ਮੈਂ ਹਿੰਦੁਸਤਾਨ ਚ ਹੀ ਲੜਨੀ ਹੈ ਤੇ ਇਹਨਾਂ ਦੇ ਹਸਬੈਂਡ ਸੁਣਦਾ ਹੈ ਕਿ ਉਹ ਤਾਂ ਅੱਗੇ ਅਮਰੀਕਾ ਚਲੇ ਗਏ ਪਰ ਇਹ ਵਾਪਸ ਆ ਗਈ ਫਿਰ ਇਹ ਆਪਣੀ ਰੈਵੋਲਿਊਸ਼ਨਰੀ ਐਕਟੀਵਿਟੀਜ਼ ਕਰਦੀ ਰਹੀਆਂ ਇਹਨਾਂ ਦੇ ਉੱਤੇ ਦੋ ਤਿੰਨ ਕਿਤਾਬਾਂ ਵੀ ਲਿਖੀਆਂ ਗਈਆਂ ਨੇ ਗਦਰ ਦੀ ਧੀ ਗਦਰੀ ਗੁਲਾਬ ਕੌਰ
ਤੇ ਇਹ ਜਿਹੜੀ ਤਸਵੀਰ ਹੈ ਇਹ ਵੀ ਕਮਲ ਧਾਲੀਵਾਲ ਦੀ ਬਣਾਈ ਹੋਈ ਹੈ ਜੀ। ਤੇ ਇਹਦੇ ਵਿੱਚ ਵੀ ਉਹਨਾਂ ਨੇ ਜਿਹੜੀ ਕਿਉਂਕਿ ਫਿਰ ਬ੍ਰਿਟਿਸ਼ ਸਰਕਾਰ ਨੇ ਇਹਨਾਂ ਨੂੰ ਅਰੈਸਟ ਕੀਤਾ ਤੇ ਅਰੈਸਟ ਕਰਕੇ ਫਿਰ ਇਹ 2 ਸਾਲ ਲਾਹੌਰ ਸ਼ਾਹੀ ਕਿਲ੍ਹਾ ਦੀ ਜੇਲ੍ਹ ਦੇ ਵਿੱਚ ਇਹ ਰਹੀ। ਉੱਥੇ ਇਹਨਾਂ 'ਤੇ ਬੜੀਆਂ ਜ਼ਿਆਦਤੀਆਂ ਹੋਈਆਂ ਤੇ ਆਰਟਿਸਟ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਜਿਹੜੇ ਉਸ ਸਰਖੀਆਂ ਲੱਗੀਆਂ ਹੋਈਆਂ ਨੇ ਅੱਗੇ ਕ੍ਰੋਸ ਬਾਰਸ ਨੇ ਉਹਨਾਂ 'ਤੇ ਬ੍ਰਿਤਾਨਵੀ ਝੰਡੇ ਦੇ ਨਿਸ਼ਾਨ ਲਗਾਏ ਨੇ ਕਿ ਇਹਨਾਂ ਨੇ ਇਹਨਾਂ ਨੂੰ ਇੰਪ੍ਰਿਜ਼ਨ ਕੀਤਾ ਹੈ ਤੇ ਬੈਕਗ੍ਰਾਉਂਡ ਦੇ ਵਿੱਚ ਇੰਡੀਅਨ ਫਰੀਡਮ ਸਟਰਗਲ ਦਾ ਜਿਹੜਾ ਤਿਰੰਗਾ ਸੀਗਾ ਉਹ ਦਿਖਦਾ ਹੈ। ਗਦਰ ਅਖਬਾਰ ਦਾ ਜੋ ਪ੍ਰਿੰਟ ਹੈ ਉਹ ਦੀਵਾਰ ਦੇ ਉੱਤੇ ਨਜ਼ਰ ਆਉਂਦਾ ਹੈ ਤੇ ਇਹ ਮਤਲਬ ਇਹ ਇੰਨਾ ਪਾਵਰਫੁਲ ਪੋਰਟਰੇਟ ਹੈ ਕਿ ਸੋਨੀਆ ਜੀ ਅਸੀਂ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜੀ ਬ੍ਰੇਕ ਦੇ ਬਾਅਦ। ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ। ਦ ਵੇ ਫਾਰਵਰਡ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਸੋਨੀਆ ਜੀ ਜਿੱਥੇ ਅਸੀਂ ਪੋਲੀਟਿਕਸ ਦੀ ਯੂ ਨੋ ਦੁਨੀਆ ਵਿੱਚ ਸ਼ਮੂਲੀਅਤ ਦੇਖੀ ਹੈ ਇਨ ਲੀਡਰਸ ਦੀ, ਉੱਥੇ ਹੀ ਹੋਰ ਫੀਲਡਸ ਆਰਟ ਦੀ ਦੁਨੀਆ ਵਿੱਚ ਵੀ ਕੁਛ ਬੜੇ ਯੂ ਨੋ ਰੈਵੋਲਿਊਸ਼ਨਰੀ ਕਰੈਕਟਰਸ ਹੂ ਪਰਸੋਨੀਫਾਈ ਯੂ ਨੋ ਦੈਟ ਸਪਿਰਿਟ ਆਫ ਚੈਲੇਂਜ ਜੇ ਹੂ ਬਿਕਮ ਇੰਸਪੀਰੇਸ਼ਨ ਫੋਰ ਅਸ ਐਂਡ ਵਨ ਆਫ ਦ ਪ੍ਰਾਈਮ ਐਗਜ਼ਾਮਪਲਸ ਇਜ਼ ਅੰਮ੍ਰਿਤਾ ਸ਼ੇਰਗਿੱਲ। ਤੁਸੀਂ ਸਾਨੂੰ ਅੰਮ੍ਰਿਤਾ ਸ਼ੇਰਗਿੱਲ ਦੇ ਸਟਰਗਲ ਬਾਰੇ ਕੁਝ ਦੱਸ ਸਕਦੇ ਹੋ? ਹਰਜੋਤ ਜੀ, ਅੰਮ੍ਰਿਤਾ ਹੈਜ਼ ਬੀਨ ਨੇਮਡ ਐਜ਼ ਇੰਡੀਆਜ਼ ਨੈਸ਼ਨਲ ਟ੍ਰੈਜ਼ਰ ਜੀ। ਐਂਡ ਇਹਦੇ ਇਹਨਾਂ ਦੀ ਥੋੜ੍ਹੀ ਜਿਹੀ ਵਿਸਤਾਰ 'ਚ ਮੈਂ ਰਿਕੁਐਸਟ ਕਰੂੰਗੀ ਕਿ ਰੈਪ ਨਾਲ ਕਿ ਜੋ ਪਹਿਲਾਂ ਸ਼ੇਅਰ ਕਰ ਲੈਣ ਅਤੇ ਫਿਰ ਆਪਾਂ ਇਹਦੇ ਕੁਛ ਤਸਵੀਰਾਂ ਇਹਨਾਂ ਦੀਆਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੂੰਗੀ ਜੀ। ਰੈਪ ਜੀ ਠੀਕ ਹੈ। ਥੈਂਕ ਯੂ ਭਾਅ ਜੀ, ਥੈਂਕ ਯੂ ਭਾਅ ਜੀ ਸਰ। ਅੰਮ੍ਰਿਤਾ ਸ਼ੀ ਵਾਜ਼ ਅ ਹੰਗੇਰੀਅਨ ਇੰਡੀਅਨ ਪੇਂਟਰ ਨਾ, ਹੰਗਰੀ ਇੱਕ ਦੇਸ਼ ਹੈ ਯੂਰਪ ਦੇ ਸੈਂਟਰ ਦੇ ਵਿੱਚ ਨਾ ਜੀ। ਐਂਡ ਸ਼ੀ ਬਿਕੇਮ ਵਨ ਆਫ ਦ ਗ੍ਰੇਟੈਸਟ ਵੂਮਨ ਆਰਟਿਸਟ ਆਫ ਦ ਅਰਲੀ 20th century, they say the greatest avant-garde women artist. The pioneer is modern jada Indian art movement odi pioneer si oda janam si 30 january 1913 desh siga Hungary Budapest da sheher jada capital city utthe ohna da janam si pita ji da naam si Umrao Shergill, Umrao Singh Shergill Majithia ji te oh Punjab de scholar si sanskriti te Persian ਪਰਸੀ ਦੇ ਸਕਾਲਰ ਸੀ ਤੇ ਉਹਨਾਂ ਦੀ ਪਤਨੀ ਦਾ ਨਾਮ ਸੀ ਮਾਰੀ ਅੰਟੋਨੈਟ ਕੋਟੈਸਮਨ। ਤੇ ਜਿਹੜੀ ਮਾਰੀ ਅੰਟੋਨੈਟ, ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਕਿ ਦਲੀਪ ਸਿੰਘ ਦੀਆਂ 3 ਲੜਕੀਆਂ ਜਿਹੜੀਆਂ ਗਈਆਂ ਸੀ ਲਾਹੌਰ ਨੂੰ, ਉਹਨਾਂ ਦੇ ਨਾਲ ਹੀ ਗਈ ਸੀ ਤੇ ਉੱਥੇ ਉਮਰਾਓ ਸਿੰਘ ਨਾਲ ਉਹਨਾਂ ਦੀ ਸ਼ਾਦੀ ਹੋਈ ਤੇ ਉਸ ਤੋਂ ਬਾਅਦ ਉਹ ਬੂਡਾਪੈਸਟ ਆ ਗਏ ਸੀ ਵਾਪਸ ਹੰਗਰੀ ਤੇ 1913 ਦੇ ਵਿੱਚ ਫਿਰ ਉਹਨਾਂ ਦੇ ਲੜਕੀ ਦਾ ਜਨਮ ਹੋਇਆ ਸੀ ਅੰਮ੍ਰਿਤਾ ਸ਼ੇਰਗਿੱਲ। ਐਂਡ ਜਿਹੜਾ ਅੰਮ੍ਰਿਤਾ ਸੀ ਉਹ ਆਪਣਾ ਜਿਹੜੇ ਅਰਲੀ ਫੇਜ਼ ਆਪਣੀ ਬਚਪਨਾ ਉਹਨਾਂ ਦਾ ਬੂਡਾਪੈਸਟ ਸੀ, ਪਰ ਫਿਰ ਉਹ ਜਦੋਂ 16 ਸਾਲ ਦੇ ਸੀ ਉਹ ਪੈਰਿਸ ਆ ਗਏ ਸੀ। ਪੈਰਿਸ ਫਰਾਂਸ ਦਾ ਕੈਪੀਟਲ ਸਿਟੀ ਹੈ ਤੇ ਉਹਨਾਂ ਦੇ ਆਰਟ ਜਿਹੜਾ ਸੀ ਉਹਨਾਂ ਦੀ ਦਿਲਚਸਪੀ ਆਰਟ ਵੀ ਉੱਥੇ ਡਿਵੈਲਪ ਹੋਈ ਸੀ ਜੀ। ਤੇ ਉਦੋਂ ਦੇ ਟਾਈਮ ਦਾ ਜਿਹੜਾ ਪੈਰਿਸ ਸੀ ਉਹਨੂੰ ਕਹਿੰਦੇ ਸੀ ਮੱਕਾ, ਆਰਟ ਵਰਲਡ ਦਾ ਮੱਕਾ ਸੀ ਹਨਾ ਜੀ। ਤੇ ਉੱਥੇ ਇੱਕ ਇੰਸਟੀਟਿਊਸ਼ਨ ਆ ਬੋ ਆਰਟਸ ਡੇ ਪੈਰੀ, ਜੋ ਬਹੁਤ ਵੱਡੀ ਇੰਸਟੀਟਿਊਸ਼ਨ ਆ, ਤੇ ਉੱਥੇ ਉਹਨਾਂ ਦੀ ਦਾਖਲੀ ਹੋ ਗਈ ਸੀ। ਸ਼ੀ ਵਾਜ਼ ਸਟੱਡੀਇੰਗ ਆਰਟ ਦੇਅਰ ਐਂਡ 1930 ਤੋਂ ਲੈ ਕੇ 1932 ਤੱਕ ਉਹਨਾਂ ਨੇ 60 ਪੇਂਟਿੰਗਸ ਕੀਤੀਆਂ ਸੀ। ਤੇ ਪਰ ਉਹਨਾਂ ਦਾ ਜਿਹੜਾ ਸਟਾਈਲ ਸੀ ਉਹ ਇਹ ਨਹੀਂ ਸੀ ਕਿ ਪੈਰਿਸ ਦੀ ਜਿਹੜੀ ਫਲੈਮਬੋਇੰਸ ਜਿਹਨੂੰ ਕਹਿੰਦੇ ਹਨਾ, ਪਰ ਅਸਲੀਅਤ ਦਿਖਾਉਂਦੀ ਸੀ ਆਪਣੀ ਪੇਂਟਿੰਗਸ ਦੇ ਵਿੱਚ ਜੀ। ਤੇ ਉਹਨਾਂ ਦਾ ਫਿਰ ਜਿਹੜਾ ਸਟਾਈਲ ਸੀ ਇਟ ਸਟਾਰਟਡ ਟੂ ਕੈਪਚਰ ਕਲਰ ਐਂਡ ਰੀਅਲੀ ਦੀ ਨਾਟ ਦ ਗਲੈਮਰਾਈਜ਼ਡ ਪੈਰਿਸ ਲਾਈਫ ਬਟ ਦੀ ਅੰਡਰਸਾਈਡ ਆਫ ਪੈਰਿਸ ਵਾਸ ਬੀਇੰਗ ਕੈਪਚਰਡ। ਤੇ ਉੱਥੇ ਉਹਨਾਂ ਦਾ ਫਿਰ ਨਾਮ ਬਣਨ ਲੱਗ ਪਿਆ ਤੇ ਫਿਰ ਉਹ ਇੰਡੀਆ ਪਹੁੰਚ ਗਈ ਸੀ ਵਾਪਸ। ਤੇ ਹੁਣ ਭੈਣ ਜੀ ਨੇ ਪੁੱਛਿਆ ਫਿਰ ਨੈਕਸਟ ਸਲਾਈਡ ਤੇ ਨਾ ਜੀ। ਥੈਂਕ ਯੂ ਰੈਪ। ਸੋ ਜਿਵੇਂ ਰੈਪ ਨੇ ਦੱਸਿਆ, ਜ਼ਿਆਦਾਤਰ ਉਹਨਾਂ ਜੋ ਸ਼ੁਰੂਆਤ ਉਹਨਾਂ ਦੀ ਪ੍ਰੋਫੈਸ਼ਨਲ ਕਰੀਅਰ ਦੀ ਉਹ ਪੈਰਿਸ ਵਿੱਚ ਹੋਈ ਤੇ ਪਰ ਫਿਰ ਵੀ ਉਹ ਅੰਮ੍ਰਿਤਾ ਦੇ ਵਿੱਚ ਤੜਪ ਸੀ ਕਿ ਮੈਂ ਇੰਡੀਆ ਵਾਪਸ ਜਾਵਾਂ ਜੀ। ਤੇ ਉਹਨਾਂ ਦੇ ਜਿਹੜੇ ਟੀਚਰ ਸੀਗੇ ਉਹ ਵੀ ਇਹ ਸਮਝਦੇ ਸੀ ਕਿ ਜੋ ਉਹਨਾਂ ਦੀਆਂ ਤਸਵੀਰਾਂ ਨੇ, ਪੇਂਟਿੰਗਸ ਨੇ, ਜੋ ਉਹਨਾਂ ਦੇ ਗੂੜੇ ਰੰਗ ਨੇ, ਜੋ ਉਹਨਾਂ 'ਚ ਇੰਟੈਂਸਿਟੀ ਹੈ, ਉਹ ਯੂਰਪ ਦੀ ਜੋ ਗ੍ਰੇਨੈਸ ਹੈ, ਡਲਨੈਸ ਹੈ ਜਾਂ ਕੋਲਡ ਕਲਾਈਮੇਟ ਹੈ ਉਹਦੇ ਵਿੱਚ ਨਹੀਂ ਪਨਪ ਸਕੂਗੀ ਤੇ ਉਹਨਾਂ ਨੂੰ ਜ਼ਰੂਰ ਜਾਣਾ ਚਾਹੀਦਾ।
ਉਹਨਾਂ ਦੇ ਪਿਤਾ ਜੀ ਕੁਝ ਸਮਝਦੇ ਸੀ ਕਿ ਸ਼ਾਇਦ ਇਹ ਤਾਂ ਯੂਰਪ ਚ ਹੀ ਠੀਕ ਨੇ ਕਿਉਂਕਿ ਇੰਡੀਆ ਬੜਾ ਕੰਜ਼ਰਵੇਟਿਵ ਹੈ ਤੇ ਸ਼ਾਇਦ ਇਹ ਉੱਥੇ ਨਾ ਫਲਰਿਸ਼ ਕਰ ਸਕਣ ਜੀ। ਤੇ ਅੰਮ੍ਰਿਤਾ ਨੇ ਇਹ ਗੱਲ ਕਹੀ ਵੀ ਹੈ, ਉਹਦੀ ਕਿਤਾਬਾਂ ਚ ਲਿਖਿਆ ਹੋਇਆ ਹੈ ਕਿ ਯੂਰਪ ਬਿਲੋਂਗਸ ਟੂ ਪਿਕਾਸੋ, ਮਤੀਸ ਐਂਡ ਮੈਨੀ ਅਦਰਸ, ਬਟ ਇੰਡੀਆ ਬਿਲੋਂਗਸ ਟੂ ਮੀ। ਇਸ ਟਾਈਪ ਦਾ ਉਹਨਾਂ ਦਾ ਦ੍ਰਿੜ ਸੰਕਲਪ ਸੀ ਕਿ ਮੇਰੀ ਜੋ ਡੈਸਟਨੀ ਹੈ ਉਹ ਹਿੰਦੁਸਤਾਨ ਦੇ ਵਿੱਚ ਹੈ। ਤੇ ਉਹ ਵਾਪਸ ਆਏ ਤੇ ਜਦੋਂ 1935 ਦੇ ਵਿੱਚ ਉਹਨਾਂ ਨੇ ਪਹਿਲੀ ਤਸਵੀਰ ਆਪਣੀ ਸ਼ੋਅ ਦੇ ਵਿੱਚ ਭੇਜੀ, ਉਹ ਇਹ ਵਾਲੀ ਸੀਗੀ, ਗਰੁੱਪ ਆਫ ਥਰੀ ਗਰਲਸ। ਇਸ ਪੇਂਟਿੰਗ ਨੂੰ ਉਹਨਾਂ ਐਜ਼ ਅ ਯੰਗ ਪੇਂਟਰ, ਸ਼ੀ ਵਾਸ ਜਸਟ ਅਬਾਊਟ 20 ਈਅਰਸ ਓਲਡ, ਸ਼ੀ ਗੋਟ ਦ ਗੋਲਡ ਮੈਡਲ ਇਨ ਦ ਬੋਂਬੇ ਆਰਟ ਸੋਸਾਇਟੀ ਫੋਰ ਦਿਸ ਪੇਂਟਿੰਗ। ਤੇ ਇਸ ਪੇਂਟਿੰਗ ਦੇ ਜੋ ਸਾਡੇ ਰੰਗ ਨੇ ਬੜੇ ਹੀ ਜਿਵੇਂ ਧਰਤੀ ਵਾਲੇ ਰੰਗ ਨੇ, ਬਰਾਊਨਸ, ਰੈਡਸ, ਗ੍ਰੇਸ, ਬਲੈਕਸ। ਸੋ ਜਿੰਨੀਆਂ ਜੋ ਕੰਪੋਜੀਸ਼ਨ ਹੈ ਇਸ ਪੇਂਟਿੰਗ ਦਾ, ਇਹਦੇ ਚ ਤਿੰਨ ਨੌਜਵਾਨ ਲੜਕੀਆਂ ਹਨ, ਪਰ ਉਸ ਹਰੇਕ ਦਾ ਚਿਹਰਾ ਬੜਾ ਹੀ ਮਾਯੂਸ, ਆਈਸੋਲੇਟਿਡ, ਅਲੋਨ। ਉਸ ਤਰੀਕੇ ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਜੋ ਅਸਲੀਅਤ ਹੈ ਹਿੰਦੁਸਤਾਨ ਦੀ ਉਹ ਦਿਖਾਉਣੀ ਹੈ, ਨਾ ਕਿ ਜੋ ਦੇਖਦੇ ਹਾਂ ਅਸੀਂ। ਸੋਨੀ ਜੀ, ਮੈਂ ਇਸ ਗੱਲ ਨੂੰ ਐਮਫਸਾਈਜ਼ ਕਰਨਾ ਚਾਹਾਂਗਾ, ਔਰ ਜਿਵੇਂ ਕਿ ਰੈਪ ਜੀ ਨੇ ਕਿਹਾ ਕਿ ਉਹਨਾਂ ਨੇ ਉਹ ਰਿਚਸ, ਉਹ ਫਲੈਮਬੋਇੰਸ, ਉਸ ਨੂੰ ਕਵਰ ਨਹੀਂ ਕੀਤਾ, ਬਟ ਇਹ ਜਿਹੜੀ ਉਹਨਾਂ ਦੀ ਪੇਂਟਿੰਗਸ ਵਿੱਚ ਪਰਟੀਕੁਲਰਲੀ ਕਿਹਾ ਜਾਂਦਾ ਸੀਗਾ ਕਿ ਇੱਕ ਦੁੱਖ ਦਿਖਾਈ ਦਿੰਦਾ ਹੈ, ਐਂਡ ਸ਼ੀ ਯੂਜ਼ ਟੂ ਸੇ ਕਿ ਬਈ ਜਦ ਆਸ ਪਾਸ ਦੁੱਖ ਹੈਗਾ, ਗਰੀਬੀ ਹੈਗੀ ਹੈ, ਤਾਂ ਹੋਰ ਕੀ ਨਜ਼ਰ ਆਏਗਾ। ਸੋ ਦੈਟ ਸ਼ੋਜ਼ ਹਰ ਸਪਿਰਿਟ ਟੂ ਚੈਲੇਂਜ, ਟੂ ਸਟੈਂਡ ਅਪ ਫੋਰ ਦੋਜ਼ ਯੂ ਨੋ ਲੈਸ ਫੋਰਚੂਨੇਟ, ਦੋਜ਼ ਵੀਕ। ਇਜ਼ ਦੈਟ ਰਾਈਟ ਟੂ ਸੇ? ਐਬਸੋਲਿਊਟਲੀ, ਐਂਡ ਸ਼ੀ ਵਾਸ ਅ ਵੈਰੀ ਰੀਅਲਿਸਟਿਕ ਪੇਂਟਰ। ਉਹ ਆਪਣਾ ਹੀ ਉਹਨਾਂ ਨੇ ਸਟਾਈਲ ਕਾਇਮ ਕੀਤਾ। ਇਨਫੈਕਟ ਅੱਜ ਜਦੋਂ ਆਰਟ ਹਿਸਟੋਰੀਅਨਸ ਲਿਖ ਸਾਰੇ ਮੰਨਦੇ ਹਨ ਕਿ ਸ਼ੀ ਵਾਸ ਇਨ ਅ ਵੇ ਦ ਲੀਡਰ ਆਫ ਦ ਇੰਡੀਅਨ ਮਾਡਰਨ ਆਰਟ ਜੀ, ਤੇ ਉਹਨਾਂ ਦਾ ਜੋ ਲੈਵਲ, ਜੋ ਬੰਗਾਲ ਆਰਟ ਪੇਂਟਰ ਸੀਗੇ ਉਸ ਦੇ ਲੈਵਲ ਦੇ ਉੱਤੇ ਉਹਨਾਂ ਨੂੰ ਮੰਨਿਆ ਜਾਂਦਾ। ਇਹਨਾਂ ਦੀਆਂ ਜੋ ਪੇਂਟਿੰਗਸ ਨੇ ਤੁਸੀਂ ਹਿੰਦੁਸਤਾਨ ਤੋਂ ਬਾਹਰ ਲੈ ਕੇ ਵੀ ਨਹੀਂ ਜਾ ਸਕਦੇ, ਇਹ ਬਿਕੋਜ਼ ਸ਼ੀ ਇਜ਼ ਅ ਨੈਸ਼ਨਲ ਟ੍ਰੈਜਰ। ਦੇਰ ਆਰ ਅਬਾਊਟ 170 ਡਾਕੂਮੈਂਟਡ ਪੇਂਟਿੰਗਸ, ਉਹਨਾਂ ਵਿੱਚੋਂ ਤਕਰੀਬਨ 100 ਪੇਂਟਿੰਗਸ ਨੈਸ਼ਨਲ ਮਿਊਜ਼ੀਅਮ ਆਫ ਦਿੱਲੀ ਦੇ ਵਿੱਚ ਹਨ, ਤੇ ਕੋਈ ਉਹਨਾਂ ਨੂੰ ਉੱਥੋਂ ਬਾਹਰ ਤੁਸੀਂ ਲੈ ਕੇ ਨਹੀਂ ਜਾ ਸਕਦੇ। ਇਨਫੈਕਟ ਸ਼ੀ ਇਜ਼ ਵਨ ਆਫ ਦਾ ਹਾਈਐਸਟ ਸੈਲਿੰਗ ਆਰਟਿਸਟ ਇਨ ਟਰਮਸ ਆਫ ਜੋ ਕੀਮਤਾਂ ਇਹਨਾਂ ਦੀਆਂ ਤਸਵੀਰਾਂ, ਵਨ ਆਫ ਦਾ ਮੋਸਟ ਐਕਸਪੈਂਸਿਵ ਵਨਸ, ਯੈਸ, ਕੰਟੈਂਪਰਰੀ ਆਰਟਿਸਟ, ਯੈਸ ਜੀ ਜੀ ਜੀ। So yeah, we should, we can move on now to the next slide, and which you can see on your screen. So ਇਹ ਤਸਵੀਰ ਤੁਹਾਨੂੰ ਲੱਗੂਗੀ ਇਹ ਉਹੀ ਤਸਵੀਰ ਹੈ ਜੋ ਅਸੀਂ ਹੁਣੇ ਜਿਸ ਬਾਰੇ ਗੱਲ ਕੀਤੀ, the group of three girls. ਜੀ, ਪਰ ਇਹ ਜਿਹੜੀ ਆਈਕੋਨਿਕ ਪੇਂਟਿੰਗ ਹੈ, ਇਹ ਅੱਜ ਦੇ ਆਰਟਿਸਟਸ ਨੇ ਉਸ ਪੇਂਟਿੰਗ ਨੂੰ ਲੈ ਕੇ ਉਸ ਥਰੀ ਗਰਲਸ ਨੂੰ ਇੱਕ ਟਰੈਕਟਰ ਦੇ ਉੱਤੇ ਕੰਪੋਜ਼ ਕੀਤਾ ਹੈ। ਤੇ ਇਹ ਪੋਸਟਰ ਇਹ ਬਣਾਈ ਹੈਗੀ ਹੈ ਇੱਕ ਵੁਮੈਨ ਲੈਡ ਪਬਲੀਕੇਸ਼ਨ ਪੰਜਾਬ ਦੇ ਵਿੱਚ ਹੈ, ਕਾਲਡ ਕਰਤੀ ਧਰਤੀ। ਤੇ ਇਹ ਉਹਨਾਂ ਦਾ ਜਿਹੜਾ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਅੱਜ ਦੀ ਤਰੀਕ ਵਿੱਚ, ਇਹ ਉਸ ਲਈ ਇੱਕ ਪੋਸਟਰ ਉਹਨਾਂ ਨੇ ਬਣਾਇਆ ਤੇ ਲਿਖਿਆ ਅਸੀਂ ਇਨਕਲਾਬ ਹਾਂ। ਇਹ ਇਸ ਨੂੰ ਕਿ ਐਕਨੋਲੇਜ ਕਿ ਜੋ ਮਹਿਲਾਵਾਂ ਦਾ ਰੋਲ ਹੈ ਅੱਜ ਫਾਰਮਰਸ ਪ੍ਰੋਟੈਸਟ ਦੇ ਵਿੱਚ, ਇਹ ਉਸ ਨੂੰ ਦਰਸਾ ਰਿਹਾ। ਤੇ ਮੈਨੂੰ ਇਹ ਗੱਲ ਬਹੁਤ ਅੱਛੀ ਲੱਗੀ ਕਿ ਇਹਨਾਂ ਨੇ ਉਹ ਜਿਹੜੀਆਂ ਤਿੰਨ ਗੁੰਮਸੁੰਮ ਤੇ ਸਟੈਟਿਕ ਤੇ ਬੈਠੀਆਂ ਤਿੰਨ ਔਰਤਾਂ ਸਨ ਤਸਵੀਰ ਦੇ ਵਿੱਚ, ਉਹਨਾਂ ਨੂੰ ਇਹਨਾਂ ਨੇ ਮੋਸ਼ਨ ਦੇ ਦਿੱਤਾ ਹੈ, ਐਕਸ਼ਨ ਦੇ ਵਿੱਚ ਲੈ ਆਏ ਹਨ। ਸੋ ਇਟਸ ਵੈਰੀ ਰੈਪ੍ਰੈਜੈਂਟੇਟਿਵ ਆਫ ਦ ਚੇਂਜ ਇਨ ਆਰ ਸੋਸਾਇਟੀ, ਜੋ ਸਮਾਜ ਦੇ ਵਿੱਚ ਬਦਲਾਵ ਹੁਣ ਆ ਰਿਹਾ ਹੈ। Ji, and this is an example of how people like Amrita Shergill, you know, inspire other people, influence other people. Aur eh tusi is contemporary times which jo women di ajj assi gal kar rahe ha, in contemporary times, contemporary struggle which jo unna da role hai, is bare assi gal karde ha break de us par. Tusi vekhte raho the way forward. ਦ ਵੇ ਫਾਰਵਰਡ ਇਜ਼ ਤੁਹਾਡਾ ਫਿਰ ਤੋਂ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਸੋਨੀਆ ਜੀ, ਬ੍ਰੇਕ 'ਤੇ ਜਾਣ ਤੋਂ ਪਹਿਲਾਂ ਅਸੀਂ ਗੱਲ ਸ਼ੁਰੂ ਕੀਤੀ ਸੀ ਕਿ ਕੰਟੈਂਪਰਰੀ ਟਾਈਮ ਦੇ ਵਿੱਚ ਹੁਣ ਇੰਡੀਆ 'ਚ ਅਸੀਂ ਇਸ ਵੇਲੇ ਇੱਕ ਬੜੀ ਵੱਡੀ ਪ੍ਰੋਟੈਸਟ ਮੂਵਮੈਂਟ ਦੇਖ ਰਹੇ ਹਾਂ ਫਾਰਮਰਸ ਦੀ,
और उस दे विच बड़ा सक्रिय रोल प्ले कर रही हैं विमेन। अगेन इट्स नॉट ए स्पोर्ट रोल, वो घर बैठ के रोटियां बना के नहीं भेज रही या उत्थे बैठ के बाकी सारे ले सिर्फ रोटियां नहीं सेक रही, उन्हों का एक लीडरशिप रोल है। इनफैक्ट ये जड़ा पूरी मूवमेंट में एक इंटरनेशनल जड़ा यू नो एक प्रेमिसेस मिलिया, एक इंटरनेशनल रिकग्निशन मिली, दैट वॉज आफ्टर सम विमेन, रिहाना, ग्रेटा थर्नबर्ग, वो सामने आके उन्होंने इस रिकगनाइज किया, तो जी मूवमेंट है इसमें इंटरनेशनल रिकगनीशन मिली है। साड़ी कम्यूनिटी की विमेन लाइक ऑलवेज हिस्टोरिकली भावें उन्होंने काला साहब की मूवमेंट से भावें अज की मूवमेंट है, दे हैव प्लेड अ रोल। इस वेले जो ए फार्मर मूवमेंट जो विमेन रोल प्ले कर रही हैं उस बारे तुम सू कुछ दसना चाहोगे? हरजोत जी, ये जड़ा एक बहुत ही एक मैं सोचती हाँ कि इस अंदोलन दे विच मेरी अरदास है कि किसानों नू उना दा गोल प्राप्त होवे, पर उस दे दौरान कि जो समाज दे विच बदलाव नजर आ रहा है जी, वो द फार्मर्स प्रोटेस्ट जो पार्टिसिपेशन विमेन दिया ने वो इज अमेजिंग, इट्स इनक्रेडिबल जी। ते जस्ट द फैक्ट कि जदों कि सर कई बार ऐसा होता है कि जदों भी कोई समाज की महिलाओं नू सपोर्ट मिली है वो उस टाइम दे विच बिल्कुल अग्गे इन्नी तेजी नाल वधिया ने ते इन्ना उन्हां दा सहारिया है काम। ਤੁਸੀਂ ਅਮਰੀਕਾ ਦੀ ਹਿਸਟਰੀ ਦੇ ਵਿੱਚ ਵੀ ਲੈ ਲਓ, ਜਦੋਂ ਵਰਲਡ ਵਾਰ 2 ਹੋਇਆ ਜੀ, ਉਸ ਦੇ ਕਾਰਖਾਨਿਆਂ ਦੇ ਵਿੱਚ ਬੰਦੇ ਸਾਰੇ ਲੜਾਈ ਤੇ ਚਲੇ ਗਏ ਸੀ ਤੇ ਸਮਾਜ ਨੂੰ ਇਸਤਰੀਆਂ ਦੀ ਲੋੜ ਸੀ, ਮਹਿਲਾਵਾਂ ਦੀ ਲੋੜ ਸੀ ਕਿ ਉਹ ਆ ਕੇ ਵਰਕਫੋਰਸ ਨੂੰ ਜੁਆਇਨ ਕਰਨ ਜੀ, ਤੇ ਉਹ ਇਸ ਤਾਦਾਦ ਦੇ ਵਿੱਚ ਜੁਆਇਨ ਹੋਈਆਂ ਤੇ ਅੱਜ ਦੀ ਹਿਸਟਰੀ ਕਿੰਨੀ ਬਦਲ ਗਈ ਹੈ ਉਸ ਮੂਵਮੈਂਟ ਨਾਲ, ਬਟ ਉਸ ਵੇਲੇ ਸੋਸਾਇਟੀ ਦੇ ਉਹਨਾਂ ਨੂੰ ਸਪੋਰਟ ਮਿਲੀ ਜੀ ਤੇ ਉਹ ਅੱਗੇ ਰਿਹਾ। ਇਸੇ ਤਰ੍ਹਾਂ ਫਾਰਮਰਸ ਪ੍ਰੋਟੈਸਟ ਦੇ ਵਿੱਚ ਵੀ ਇਸ ਟਾਈਮ ਉਹਨਾਂ ਨੂੰ ਪੂਰੇ ਸਮਾਜ ਦੀ ਸਪੋਰਟ ਹੈ, ਉਹਨਾਂ ਦੇ ਭਰਾ, ਉਹਨਾਂ ਦੇ ਹਸਬੈਂਡਸ, ਉਹਨਾਂ ਦੇ ਫਾਦਰ ਸਾਰੇ ਉਹਨਾਂ ਨੂੰ ਸਪੋਰਟ ਕਰ ਰਹੇ ਨੇ ਕਿ ਹਾਂ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਵੀ ਆਪਣਾ ਹਿੱਸਾ ਪਾਓ ਵਿੱਚ। ਤੇ ਇਹ ਇੰਨੀ ਪੋਜ਼ਿਟਿਵ ਚੀਜ਼ ਹੈ ਕਿ ਉਸ ਦੇ ਬੇਸ ਦੇ ਉੱਤੇ ਅੱਜ ਅਸੀਂ ਤਰ੍ਹਾਂ ਜੋ ਆਈ ਥਿੰਕ ਔਨ ਇੰਟਰਨੈਸ਼ਨਲ ਵਿਮੈਨਸ ਡੇ ਜਦੋਂ ਮਾਰਚ 8 ਨੂੰ ਮਨਾਇਆ ਜਾਂਦਾ ਹੈ, ਕੋਈ 1,00,000 ਔਰਤਾਂ ਪੰਜਾਬ, ਹਰਿਆਣਾ ਤੋਂ ਦਿੱਲੀ ਦੇ ਅਲੱਗ ਅਲੱਗ ਬਾਰਡਰਾਂ ਦੇ ਉੱਤੇ ਇਕੱਠੀ ਹੋਈਆਂ ਜੀ, ਤੇ ਇਹ ਸਾਰੀਆਂ ਆਪਣੇ ਆਪ ਨੂੰ ਟਾਈਮ ਮੈਗਜ਼ੀਨ ਦੇ ਕਵਰ ਦੇ ਵਿੱਚ ਪੰਜਾਬ ਦੀ ਫਾਰਮਰਸ ਪ੍ਰੋਟੈਸਟ ਲੇਡੀਜ਼ ਦੀ ਕਵਰ ਸਟੋਰੀ ਹੈ ਤੇ ਉਹ ਸਟੋਰੀ 2-3 ਪੇਜਾਂ ਦੀ ਪੂਰੀ ਸਟੋਰੀ ਹੈ, ਉਹਦੇ ਵਿੱਚ ਉਹਨਾਂ ਨੇ ਕਈ ਕੋਟੇਸ਼ਨਸ ਜੋ ਰਿਪੋਰਟਰਸ ਨੇ ਪੁੱਛਿਆ ਨੇ ਹੈਰਾਨ ਕਰ ਦਿੰਦੀਆਂ ਨੇ ਜੀ। ਤੇ ਇਹਨਾਂ ਦੇ ਵਿੱਚ ਇੱਕ ਲੀਡਰ ਇਹਨਾਂ ਦੀ ਹੈਗੀ ਜੋ ਹਰਿੰਦਰ ਕੌਰ ਬਿੰਦੂ ਹਨ ਜੀ, ਇਹ ਭਾਰਤੀ ਕਿਸਾਨ ਯੂਨੀਅਨ ਦੀ ਜੋ ਲੇਡੀਜ਼ ਵਿੰਗ ਹੈ ਉਹਨਾਂ ਦੀ ਲੀਡਰ ਹਨ। ਇਹਨਾਂ ਦਾ ਇੰਨਾ ਮਹੱਤਵਪੂਰਨ ਰੋਲ ਰਿਹਾ ਸਾਰਿਆਂ ਨੂੰ ਔਰਗਨਾਈਜ਼ ਕਰਨਾ, ਸਟੇਜ ਮੈਨੇਜ ਕਰਨਾ, ਲੈ ਕੇ ਆਉਣਾ ਤੇ ਆਪਣੇ ਆਪਣੇ ਰੱਖਣੇ ਕਿ ਸਾਡੀਆਂ ਮੰਗਾਂ ਕੀ ਨੇ ਜੀ। ਤੇ ਕੁਛ ਜਿਵੇਂ ਲੇਡੀਜ਼ ਆਪਣੇ ਆਪ ਨੂੰ ਟਾਈਮ ਮੈਗਜ਼ੀਨ ਦੇ ਆਰਟੀਕਲ ਦੇ ਵਿੱਚ ਕੁਛ ਕੋਟੇਸ਼ਨ ਸੀਗੀਆਂ ਜੋ ਮੈਂ ਸ਼ੇਅਰ ਕਰਨਾ ਚਾਹੂੰਗੀ ਜੀ। ਕਿ ਇੱਕ ਲੇਡੀ ਨੂੰ ਪੁੱਛਿਆ ਗਿਆ ਤੁਸੀਂ ਇੱਥੇ ਕਿਉਂ ਆਏ ਹੋ, ਉਹ ਕਹਿੰਦੀ ਮੇਰੀਆਂ ਦੋ ਬੇਟੀਆਂ ਨੇ, ਮੈਂ ਚਾਹੁੰਦੀ ਹਾਂ ਕਿ ਦੋਨੋਂ ਬੇਟੀਆਂ ਆ ਕੇ ਇੱਥੇ ਦੇਖਣ ਕਿ ਅੱਜ ਦੀ ਰਿਐਲਿਟੀ ਕੀ ਹੈ, ਸੋ ਜੋ ਉਹਨਾਂ ਨੂੰ ਇੰਸਪੀਰੇਸ਼ਨ ਮਿਲੇ ਆਪਣੀ ਲਾਈਫ ਦੇ ਵਿੱਚ। ਸੋ ਫਿਰ ਕੁਛ ਉਹਨਾਂ ਨੇ ਕਿਸੇ ਹੋਰ ਬਜ਼ੁਰਗ ਤੋਂ ਪੁੱਛਿਆ ਤੇ ਉਹ ਕਹਿੰਦੇ ਕਿ ਦੇਖੋ ਮੈਂ ਜ਼ਿਆਦਾ ਬੋਲ ਤਾਂ ਨਹੀਂ ਸਕਦੀ ਪਰ ਮੈਂ ਇੱਥੇ ਬੈਠ ਜ਼ਰੂਰ ਸਕਦੀ ਹਾਂ ਤੇ ਮੈਂ ਇੱਥੇ ਬੈਠੀ ਹਾਂ ਜਿੱਥੇ ਮੋਦੀ ਸਰਕਾਰ ਆਹਾ ਜੋ 3 ਸਾਡੇ ਫਾਰਮ ਬਿੱਲ ਨੇ ਇਹਨਾਂ ਨੂੰ ਵਾਪਸ ਨਹੀਂ ਲੈਂਦੇ ਜੀ ਜੀ ਜੀ। ਕੁਛ ਹੱਦ ਤੇ ਕੁਛ ਲੋਕਾਂ ਨੇ ਇਹ ਵੀ ਕਿਹਾ ਕਿ ਲੇਡੀਜ਼ ਅੱਜ ਆਪਣੇ ਆਪ ਨੂੰ ਵੀ ਇਹ ਸਵਾਲ ਕਰ ਰਹੀਆਂ ਨੇ ਕਿ ਜੇ ਅਸੀਂ ਖੇਤਾਂ ਦੇ ਵਿੱਚ ਕੰਮ ਕਰਦੇ ਹਾਂ ਸਾਰਿਆਂ ਦੇ ਨਾਲ ਮਿਲ ਕੇ ਤੇ ਫਿਰ ਅਸੀਂ ਵੀ ਤਾਂ ਫਾਰਮਰ ਹੀ ਹੋਏ ਨਾ, ਅਸੀਂ ਤਾਂ ਕੁਛ ਹੋਰ ਨਹੀਂ, ਸੋ ਵੀ ਆਰ ਆਲਸੋ ਫਾਰਮਰ। ਸੋ ਨੋਵੇਅਰ ਇਨ ਦੈਟ ਆਰਟੀਕਲ ਇਟ ਸੇਜ਼ ਵਿਮਨ ਫਾਰਮਰਸ, ਇਟ ਸੇਜ਼ ਫਾਰਮਰਸ। So irrespective of what gender it is. Ji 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 ji. And one quotation jo which really stood out for me was ek unhone ek naujawan munde to puchha ki tusi ki sochde ho is bare, oh kehnda hai ki assi ajj tak ta istriyan nu apniyan maawan, bhaina, patniyan us roop ch dekhde si, par is andolan de dauran now we look at them in a different light.
which is like there is change which is happening on both sides. How the women are seeing themselves and also how the world is seeing them. I think this is a huge, huge accomplishment or a gain or a victory for the Andolan as it is. And I'm sure that they will also be able to achieve their goals. देखो ये जिहड़ा ये महीना है जे द परपज़ है इस नू महीने नू सेलिब्रेट करन दा वो इस फैक्ट उपर लाइट पांदा है कि दीज पीपल दिस कम्युनिटी दैट वी आर टॉकिंग अबाउट दिस कम्युनिटी ऑफ वुमेन दे आर नॉट जस्ट अ स्पोर्ट रोल इन द सोसाइटी बट दे हैव अ एग्जिस्टेंस ऑफ देयर ओन दे हैव ह्यूज contribution to every aspect. We spoke of politics, we spoke of leadership, we spoke of art, science the field which, her sports the field which, and the contribution hegi hai. And we need to look at that contribution in its own right, not in kisi de hor de sport te oh khadi hai edan di gal nahi. Rav ji, tode ki concluding remarks and eh jehdi assi sari gal kiti hai us bare. थैंक यू हरजोत. यही है कि जो असं हम मेरा काम ही है कि सिख हिस्टरी टोर्स करना इतिहास दिखाना है ना साढ़े को तकरीबन 10 टोर है लंडन के ईच टो असं इस्त्रियों की भी कहानियां दसते इन एवरी सिंगल टो वी स्टार्ट इन मार्च ऑन अ सिख हिस्टरी वुमेन्स टो वुमेन्स हिस्टरी इन लंडन पैरिस के भी असं इस्त्रियों की कहानियां दसते हैं मड्रिड जाके स्पेन विच भी यही कहानियां दसते हैं. सो यू नो फॉर द लास्ट ईयर माई टूर्स हैव बीन ऑन पॉज एंड आई हैव बीन वर्किंग विद सोनिया जी ऑन ट्राइंग टू डू द वन अ वर्चुअल प्लेटफॉर्म. सो जस्ट टू थैंक यू नो वी हैड 5 or 6 वर्चुअल टूर्स अराउंड यूरोप एंड नाउ थैंक यू टू योरसेल्फ एंड थैंक यू ताडा भी बहुत अज्ज दे शो दा मौका दिता सानू है ना ताडे नाल काम करन दा. सो थैंक यू. Thank you so much. Sonia ji, your concluding remarks. So, Harjot, the takeaway that I want to give to anyone who's listening here and the audience is ki tusi zarur jo tvaade parivar, tvaade history de vich jo bhi maava, pehna, patniya, tiya, tusi jo thodi history ch han, chahe ho tade parivar ch ne, chahe kite ne, ਤੁਸੀਂ ਉਹਨਾਂ ਦੀ ਜੋ ਯਾਦ ਹੈ ਉਹਨੂੰ ਤੁਸੀਂ ਜ਼ਿੰਦਾ ਰੱਖੋ. ਅਕਸਰ ਇੱਦਾਂ ਹੁੰਦਾ ਹੈ ਕਿ ਅਸੀਂ ਆਪਣੀ 2 ਪੁਸ਼ਤਾਂ ਬਾਅਦ ਅਸੀਂ ਆਪਣੀ ਦਾਦੀ ਨਾਨੀ ਦਾ ਨਾਂ ਹੀ ਸਾਨੂੰ ਯਾਦ ਨਹੀਂ ਹੁੰਦਾ. ਅਸੀਂ ਬੀਬੀ ਜੀ ਸੀਗੇ, ਮਾਤਾ ਜੀ ਸੀਗੇ, ਮਾਂ ਜੀ ਸੀਗੇ, ਬਸ ਉੱਥੇ ਉਹਨਾਂ ਦੇ ਅਸੀਂ 9 ਤੱਕ ਸਾਨੂੰ ਯਾਦ ਨਹੀਂ ਰਹਿੰਦਾ. ਤੇ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਕਿ ਤੁਸੀਂ ਪਲੀਜ਼ ਤੁਹਾਡੇ ਜਿਹੜੇ ਆਸ ਪਾਸ ਆਰਟਿਸਟ ਹਨ ਉਹਨਾਂ ਤੋਂ ਤੁਸੀਂ ਉਹਨਾਂ ਦੀਆਂ ਤਸਵੀਰਾਂ ਬਣਾਓ, ਜ਼ਰੂਰ ਆਪਣੇ ਘਰਾਂ ਦੇ ਵਿੱਚ ਲਾਓ, ਆਪਣੇ ਦਫ਼ਤਰਾਂ 'ਚ ਲਾਓ, ਤਾਂ ਕਿ ਜੋ ਉਹਨਾਂ ਦੀ ਜਿਹਨਾਂ ਦੇ ਮੋਢਿਆਂ 'ਤੇ ਅਸੀਂ ਅੱਜ ਖੜੇ ਹਾਂ, ਅਸੀਂ ਉਹਨਾਂ ਦੇ ਮੋਢਿਆਂ 'ਤੇ ਅੱਜ ਖੜੇ ਹਾਂ. ਜੇ ਅੱਜ ਮੇਰੀ ਜ਼ਿੰਦਗੀ ਇੱਥੇ ਇੰਨੀ ਖੁਸ਼ਹਾਲ ਹੈ, ਇਹ ਸਾਰੀ ਉਹਨਾਂ ਦੇ ਮੋਢਿਆਂ 'ਤੇ ਰੱਖ ਖੜ ਕੇ ਅਸੀਂ ਇੰਨਾ ਕੁਛ ਕਰ ਸਕਦੇ ਹਾਂ. ਅਤੇ ਮੇਰੀ ਇਹ ਗੁਜ਼ਾਰਿਸ਼ ਹੈ ਕਿ ਪਲੀਜ਼ ਆਪਣੇ ਆਰਟਿਸਟ ਤੋਂ ਤੁਸੀਂ ਜ਼ਰੂਰ ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀ ਯਾਦ ਜ਼ਿੰਦਾ ਰੱਖੋ ਅਤੇ ਉਹਨਾਂ ਨੂੰ ਕੰਟੀਨਿਊ ਟੂ ਇੰਸਪਾਇਰ ਅਸ ਐਂਡ ਦ ਜਨਰੇਸ਼ਨਸ ਅਹੈਡ. So that is what I would like to leave with you. And I really thank you for taking up this important subject, khaskar on the Women's History Month. So thank you, Harjot, and the team at Just TV. ਸਾਡੇ ਨਾਲ ਇਸ ਇੰਪੋਰਟੈਂਟ ਇਸ਼ੂ 'ਤੇ ਗੱਲ ਕਰਨ ਵਾਸਤੇ, ਇਸ 'ਤੇ ਲਾਈਟ ਪਾਉਣ ਵਾਸਤੇ ਔਰ ਇੰਨੀ ਇੰਸਪਾਇਰਿੰਗ ਲਾਈਫ ਦੇ ਬਾਰੇ ਸਾਨੂੰ ਦੱਸਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ. ਸਪੈਸ਼ਲੀ ਰੈਵ ਸਿੰਘ ਜੀ ਫਰੋਮ UK, ਸੋਨੀਆ ਤਾਮੀ ਜੀ ਫਰੋਮ ਕੈਲੀਫੋਰਨੀਆ. Thank you both so very much. Thank you. ਇਹ ਸੀ ਸਾਡਾ ਅੱਜ ਦਾ ਸ਼ੋਅ. ਜਿਵੇਂ ਅਸੀਂ ਸ਼ੁਰੂ 'ਚ ਕਿਹਾ, ਇਹ ਮਹੀਨਾ ਇਸ ਕੰਟਰੀ ਵਿੱਚ ਵੁਮੈਨ ਹਿਸਟਰੀ ਮੰਥ ਦੇ ਤੌਰ 'ਤੇ ਬਣਾਇਆ ਜਾਂਦਾ ਹੈ. ਇਸ ਐਸੇ ਟਾਈਮ ਨੂੰ ਸੈਲੀਬ੍ਰੇਟ ਕਰਨਾ, ਇਸ ਟਾਈਮ ਨੂੰ ਰਿਕੋਗਨਾਈਜ਼ ਕਰਨ ਦਾ ਪਰਪਜ਼ ਹੀ ਆਹੀ ਹੈ ਕਿ ਜਿਨ ਚੀਜ਼ਾਂ ਨੂੰ ਅਸੀਂ ਓਵਰਲੁੱਕ ਕਰਦੇ ਹਾਂ, ਫੋਰ ਗ੍ਰਾਂਟਿਡ ਲੈਂਦੇ ਹਾਂ, ਉਸ ਹਿਸਟਰੀ ਨੂੰ, ਉਸ ਪ੍ਰੈਜ਼ੈਂਟ ਨੂੰ, ਉਨ ਚੀਜ਼ਾਂ 'ਤੇ ਅਸੀਂ ਤਵੱਜੂ ਕਰੀਏ, ਉਸ ਨੂੰ ਧਿਆਨ ਨਾਲ ਦੇਖੀਏ ਐਂਡ ਦੇਖੀਏ ਕਿ ਕਿੰਨੀ ਐਕਸਟਰਾ ਆਰਡਨਰੀ ਲਾਈਵਸ ਉਸ ਟਾਈਮ ਵਿੱਚੋਂ ਨਿਕਲੀਆਂ, ਜਿਨ੍ਹਾਂ ਦੇ ਬਿਨਾਂ 'ਤੇ, ਐਜ਼ ਸੋਨੀਆ ਜੀ ਸੈਡ, ਜਿਨ੍ਹਾਂ ਦੇ ਮੋਢਿਆਂ 'ਤੇ ਖੜ੍ਹੇ ਹੋ ਕੇ ਅੱਜ ਅਸੀਂ ਆਪਣੀ ਜਿਹੜੀ ਇਹ ਬੈਟਰ ਲਾਈਵਸ ਐਂਡ ਇਹ ਮੋਰ ਖੁਸ਼ਹਾਲ ਲਾਈਵਸ ਜੀ ਰਹੇ ਹਾਂ. ਅਸੀਂ ਇੱਦਾਂ ਹੀ ਹੋਰ ਟੋਪਿਕਸ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ. ਤੁਸੀਂ ਵੇਖਦੇ ਰਹੋ ਦ ਵੇ ਫੋਰਵਰਡ.